कितना अहम रोल अदा करेगा इस बार वुमेन वोट पंजाब दे विच। जे सिस्टम नूं सिद्धा करना धीआं दे हथ डोर दिओ, ठग्गां ते चोरां नूं लोको होणा मौके होर दिओ। इस बार इतिहास मैं समझदी हां कि कुड़ियां बणाउणगीआं। सरपंच बन जो हैं जी, जिथे जिथे भी तुसी हैगे छोटी छोटियां इलैक्शनां लड़ो, लोकां च जाओ, तुहानूं एक्सपीरियंस होगा। सिंगर सिद्धू मूसेवाला एंटर होंदे ने, सोनू सूद दी सिस्टर मालविका सूद एंटर होंदी है। भाजपा पार्टी दे विच भी लंबे समय देखा जावे तो हर बार हर कुछ ना कुछ जिहड़ी मेन सीट्स दे उपर वो स्टार्स नूं लेके आंदे। तुहाडा भी कनैक्शन स्टार्स है। कोई भी बंदा आंदा है, स्ट्रगल करके ही लगता है आंदा हुंदा है, दूजे नूं उहदी स्ट्रगल दा नहीं पता हुंदा। स्पोर्ट्स, सिंगिंग ते राजनीति किवें दा सफर सी? रोजाना स्पोक्समैन देख रहे सारे दर्शकों का स्वागत है। चोणां नूं महज कुछ ही दिन रह चुके ने, 14 फरवरी नूं चोणां है। हर जिहड़ा कि MLA है वख-वख जिहड़े अपने अपने हलकियां दे विच लगातार प्रचार कर रहा है। आखिर समा भी हुण बहुत थोड़ा जो रह चुक्या है और 10 मार्च नूं मोहर लग जाएगी। आखिर पंजाब दे विच सत्ता पंजाब दी जनता ने किस नूं दित्ती है? साडे नाल गल करन दे लई सतेंद्र बिट्टी मैडम मौजूद है। मैम, वेलकम टू द रोजाना स्पोक्समैन। जिवें मैं बोलिया कि लगातार तुसी भी बोलिया कि मैं अपनी कॉन्स्टिट्यूएंसी विच निकलना, अपने हलके विच जाना है, प्रचार लगातार हो रहा है, लगातार कर रहे हो, किवें है इस बार दे चुनाव वखरे? ज़रूर कम हो रहा है, कर भी रहे हैं, किवें देखते हो? बहुत ही जोश है मन विच कि मौके दोबारा आ रहे ने और मैं ही समझदी हाँ कि मेरे लोग बहुत पंजाब जो साढ़े तजर्बे होए ने उहदे चों असीं हर वारी कुछ ना नवा सीखदे हां। और कांग्रेस पार्टी ते मैनूं पूरा भरोसा है कि बेस्ट टीम पंजाब नूं मैडम सोनिया गांधी जी साढ़े प्रधान जी देण जा रहे ने और साड़ी टीम इन्नी अच्छी होएगी कि पंजाब दोबारा मौका मिलेगा कांग्रेस नूं और चढ़दी कला च रह के असीं पंजाब नूं अगे लैके तुरांगे। ये मेरी फीलिंग है जी। मैम, तुसीं वुमेन हो, पंजाब दे विच अगर वुमेन वोट्स की गल की जाए, कितना परसेंट वुमेन वोट है पंजाब दे विच, कितना अहम रोल अदा करेगा इस बार वुमेन वोट पंजाब दे विच? इस बार इतिहास मैं समझदी हाँ कि कुड़ियाँ बनाउणगीआं। मैं अज तो मैं लगता 6 महीने पहला जी एक गीत बनाया सी कि जे सिस्टम नूं सिद्धा करना धीआं दे हथ डोर दिओ, ठग्गां ते चोरां नूं लोको होणा मौके होर दिओ। ये मैनूं लगता है यही एक हल सीगा जो मैं सोचा कि इस तरह का साडा पंजाब का माहौल पॉलिटिक्स एवें बन चुकी है। आपस जोश इन्ना हुंदा है, साडे नौजवान ने सारे कितने ना कितने कलैश च असीं उलझे हुए हैं, पर जिहड़ियां बेटियां ने सानूं एक सहजता मिली हुंदी है, कुदरत सानूं दिंदी है। एक बेटी माँ भी है, धी भी है, भैन भी है, तो वह बहुत ज़्यादा जज्बे नाल भी भरी हुंदी है, उन्हें फिक्र हुंदा है अपने बच्चों का। सो मैनू ये फिर कुदरती उधरों प्रियंका जी का भी जिवें कोई साडा सही हो गया, जो जो मेरे भी मेरे कुदरती आया सी दिमाग च गाना, तो उतो लड़की हूँ तो लड़ सकती हूँ सानू नारा मिल गया साड़ी पार्टी तो, तो जोश साडा हो डबल हो गया। और मैं तो कहनी हाँ जी, मैं तो इतिहास गाया है जी। मैं कभी जिंदगी नहीं सी सोचा कि पोलीटिकल फैमिली मेरी मैरिज होएगी तो मैं इस तरह चांस मिलेगा। मैं तो ये जो अज का जो दिन है माघी का दिन है अज, और अज मुक्तसर विखे जी जंग हुई सी जिन्होंने बदावा दिता सी 40 सिंघां ने, है जी, उन्होंने फिर माता भाग कौर जी ने तो लीड किया, उन्होंने समझाया कि जदों कितें कोई भीड़ पैंदी है तो छड़ के नहीं भजना, मुश्किल का सामना करना है जी, असी डट के लड़ना है, सिस्टम के खिलाफ लड़ना है, सही तो अपने लोगों लिए उन्हां दी हेल्प करनी है, मानवता लिए काम करना है। तो अज मैं कहनी हाँ इन्ना अच्छा दिन है और आने वाला टाइम है, जिहड़ियां मेरियां बच्चियां मेरियां भैणां सारे मैं कहनी आओ तुसीं इकट्ठे होवो और जिथे जिथे मौके मिले है सानू धीआं नूं मौका मिलदा है तुसीं ताकत दे के तो देखो, थोनों पता लगेगा कि पंजाब दी जिहड़ी इक धी है वह किस तरह की सोच रखती है, वह किन्ना प्यार करती है अपनी कौम नूं, अपने देश नूं, एक एग्जाम्पल सैट करके दिखावांगे। यूपी दे विच जिवें प्रियंका गांधी लगातार वुमेन्स नूं 50% वोट दी और काफ़ी महिलावां नूं दित्ता भी गई है उत्थे सीट, अगर पंजाब की गल की जाए तुहानूं लगता है पंजाब दे विच भी ये चीज़ लागू होनी चाहिए या होनी चाहिए? क्योंकि प्रियंका गांधी कांग्रेस की ही वड्डा नाम है, राहुल गांधी जी की सिस्टर है और जिस तरीके दे नाल यूपी दे विच महिलावां नूं, हालांकि पंजाब दे विच भी ये चीज़ जरूर होनी चाहिए भी है, और तुहानूं लगता है कि इस बार, क्योंकि अगर आप कैबिनेट देखिए अपनी तो अरुणा चौधरी मैम और नाल ही दूसरे जिहड़े मैडम है
ਉਹਨਾਂ ਤੋਂ ਸਿਵਾ ਬਹੁਤ ਘੱਟ ਜਿਹੜੀ ਕਿ ਵਿਮੈਨ ਜਿਹੜੀ ਕਿ ਐਮ ਐਲ ਏਜ਼ ਨੇ ਜਾਂ ਮਿਨਿਸਟਰਸ ਨੇ, ਤਾਂ ਨਹੀਂ ਲੱਗਦਾ ਕਿ ਵਰਚਸਵ ਜ਼ਿਆਦਾ ਮਹਿਲਾਵਾਂ ਨੂੰ ਵੀ ਜ਼ਰੂਰ ਹੋਣਾ ਚਾਹੀਦਾ? ਦੇਖੋ ਹੋਣਾ ਤਾਂ ਚਾਹੀਦਾ ਹੀ, ਆਪਾਂ ਇਹੀ ਗੱਲ ਕਰ ਰਹੇ ਹਾਂ, ਪਰ ਜੇ ਹੁਣ ਇਸ ਗੱਲ ਵੱਲ ਧਿਆਨ ਆਇਆ ਤਾਂ ਸਾਨੂੰ ਲੱਭਣਾ ਪੈਂਦਾ ਜਾ ਜਾ ਕੇ ਕਿ ਕੌਣ ਬੰਦਾ ਕਿਹੜਾ ਸਰਪੰਚ ਦਾ ਜਿੰਨਾ ਕੁ ਉਹਦੇ ਕੋਲ ਟਾਈਮ ਹੈ ਉਹਨੇ ਕੰਮ ਕਿੰਨੀ ਸੇਵਾ ਨਿਭਾ ਸਕਦਾ ਹੈ। ਫਿਰ ਉਸ ਐਕਸਪੀਰੀਅੰਸ ਵੀ ਚਾਹੀਦਾ ਜਿਹੜੀਆਂ ਕੁੜੀਆਂ ਨੂੰ ਅਸੀਂ ਉਹਦੇ ਲਈ ਅਸੀਂ ਬਹੁਤ ਜ਼ੋਰ ਸ਼ੋਰ ਨਾਲ ਸਾਡੀ ਪਾਰਟੀ ਲੱਭ ਰਹੀ ਹੈ, ਕਿਹੜੇ ਬੱਚੀਆਂ ਕਿਹੜੀਆਂ ਮੇਰੀਆਂ ਭੈਣਾਂ ਇੰਨੇ ਮੈਚੋਰਟੀ ਲੈਵਲ ਨਾਲ ਜੋ ਚਾਹੁੰਦੀਆਂ ਵੀ ਨੇ, ਅਤੇ ਇਹ ਇਸ ਤਰ੍ਹਾਂ ਦੇ ਲੋਕ ਮਿਲ ਜਾਣ, ਇਸ ਤਰ੍ਹਾਂ ਦੀਆਂ ਸਾਨੂੰ ਭੈਣਾਂ ਮਿਲਣ, ਉਹ ਤਾਂ ਤਿਆਰ ਬੈਠੇ ਨੇ ਕਿ ਸਾਨੂੰ ਐਸਾ ਜੋਸ਼ੀਲਾ ਜਿਹੜਾ ਇੱਕ ਪਣ ਆਵੇ ਸਾਡੇ ਯੂਥ 'ਚੋਂ, ਅਤੇ ਸਾਰਿਆਂ ਨੂੰ ਚਾਂਸ ਦੇਣ ਲਈ ਤਿਆਰ ਬੈਠੀ ਹੈ ਕਿ ਲੇਡੀਜ਼ ਉਸ ਲੈਵਲ ਪਰ ਅੱਗੇ ਨਿਕਲ ਕੇ ਨਹੀਂ ਆ ਪਾਉਂਦੀਆਂ ਹੈ ਜੋ ਕਿ ਇੱਕ ਵਿਮੈਨ ਆਉਂਦਾ ਹੈ। ਵਿਮੈਨ ਜਦੋਂ ਇੱਕ ਘਰ ਚਲਾ ਸਕਦੀ ਹੈ, ਦੇਸ਼ ਚਲਾ ਸਕਦੀ ਹੈ, ਰਾਸ਼ਟਰਪਤੀ ਬਣ ਸਕਦੀ ਹੈ, ਤਾਂ ਨਹੀਂ ਲੱਗਦਾ ਕਿ ਕਰਨਾ ਪੈਂਦਾ ਚੀਜ਼ਾਂ 'ਚ। ਕੋਈ ਵੀ ਫੀਲਡ ਹੈ, ਜਿਹੜੀਆਂ ਮੇਰੀਆਂ ਭੈਣਾਂ ਬੱਚੀਆਂ ਆਉਣਾ ਚਾਹੁੰਦੀਆਂ ਨੇ, ਮੈਂ ਤਾਂ ਕਹਿੰਦੀ ਆਓ ਤੁਸੀਂ ਪੋਲੀਟਿਕਸ ਜੁਆਇਨ ਕਰੋ, ਸਗੋਂ ਜੀਰੋ ਤੋਂ ਸ਼ੁਰੂ ਕਰੋ ਆਪਣੇ। ਜੇ ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪੰਚ ਬਣ ਜਾਓ, ਸਰਪੰਚ ਬਣ ਜਾਓ, ਹੈਂਜੀ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਛੋਟੀ ਛੋਟੀਆਂ ਇਲੈਕਸ਼ਨਾਂ ਲੜੋ, ਲੋਕਾਂ 'ਚ ਜਾਓ, ਤੁਹਾਨੂੰ ਐਕਸਪੀਰੀਅੰਸ ਹੋਊਗਾ। ਕਿਉਂਕਿ ਮੈਂ ਜੋ ਮੇਰਾ ਤਜਰਬਾ ਤਾਂ ਅੱਛਾ ਰਿਹਾ ਕਿ ਮੈਨੂੰ 20-25 ਸਾਲ ਦਾ ਲੋਕਾਂ 'ਚ ਜਾਣ ਦਾ ਤਜਰਬਾ ਸੀ, ਮੈਂ ਉਹਨਾਂ ਦੀਆਂ ਫੀਲਿੰਗਸ ਸਮਝਦੀ ਸੀ, ਮੈਂ ਉਹਨਾਂ ਨੂੰ ਹੈਂਡਲਿੰਗ ਆਫ ਪੀਪਲ ਤਾਂ ਹੈ, ਤੁਸੀਂ ਕੋਈ ਗੁੱਸੇ 'ਚ ਵੀ ਤੁਹਾਡੇ ਤੱਕ ਆ ਰਿਹਾ ਹੈ ਨਾ ਜੀ, ਉਹਦਾ ਕੰਮ ਦੀ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ। ਅਕਸਰ ਕਾਂਗਰਸ ਦੇ ਵਿੱਚ ਜਿਹੜੇ ਕਿ ਖਮਾਸਾਨ ਚੱਲੀ ਹੋਈ ਹੈ ਕਿ, ਔਰ ਇਹ ਹਰ ਪਾਰਟੀ ਵਿੱਚ ਦੇਖਿਆ ਜਾਂਦਾ, ਸਟਾਰ ਪ੍ਰਚਾਰਕ ਲਿਆਏ ਜਾਂਦੇ ਹੈ, ਸਿੰਗਰ ਸਿੱਧੂ ਮੂਸੇਵਾਲਾ ਐਂਟਰ ਹੁੰਦੇ ਨੇ, ਸੋਨੂ ਸੂਦ ਦੀ ਸਿਸਟਰ ਮਾਲਵਿਕਾ ਸੂਦ ਐਂਟਰ ਹੁੰਦੀ ਹੈ। ਭਾਜਪਾ ਪਾਰਟੀ ਦੇ ਵਿੱਚ ਵੀ ਲੰਬੇ ਸਮੇਂ ਦੇਖਿਆ ਜਾਵੇ ਤਾਂ ਹਰ ਵਾਰ ਹਰ ਕੁਛ ਨਾ ਕੁਛ ਜਿਹੜੀ ਮੇਨ ਸੀਟਸ ਦੇ ਉੱਪਰ ਉਹ ਸਟਾਰਸ ਨੂੰ ਲੈ ਕੇ ਆਉਂਦੇ, ਤੁਹਾਡਾ ਵੀ ਕਨੈਕਸ਼ਨ ਸਟਾਰਸ ਹੈ, ਕਿਆ ਡਿਫੀਕਲਟ ਹੁੰਦਾ, ਕਿਉਂ ਸਵਾਲ ਜਵਾਬ ਵੀ ਖੜ੍ਹੇ ਹੁੰਦੇ ਨੇ, ਔਰ ਕਿਉਂ ਇਹ ਚੀਜ਼ਾਂ ਇੰਨੀਆਂ ਹੋ ਜਾਂਦੀਆਂ, ਔਰ ਕਿ ਜਿਹੜੇ ਉਹ ਲੋਕ ਹੁੰਦੇ ਨੇ ਪਾਰਟੀ ਦੇ, ਉਹ ਕਹਿੰਦੇ ਨੇ ਕਿ ਇੱਕ ਚਿਹਰਾ ਹੁੰਦੇ, ਇੱਕ ਵੱਡੇ ਸਟਾਰ ਹੁੰਦੇ, ਇਸ ਲਈ ਲਿਆਇਆ ਜਾਂਦਾ ਹੈ, ਲੋਕਾਂ ਨੂੰ ਅਣਗਹਿਲਾ ਕੀਤਾ ਜਾਂਦਾ ਹੈ, ਮਿਹਨਤੀ ਬੰਦੇ ਨੂੰ ਹੀ ਲਿਆਇਆ ਜਾਂਦਾ ਹੈ। ਜੇ ਕਿਤੇ ਮੈਂ 20 ਸਾਲ ਗਾ ਕੇ ਮੈਨੂੰ ਲੋਕਾਂ ਨੇ ਜਾਣਿਆ, 20 ਸਾਲ ਕਿਤੇ ਥੋੜ੍ਹੀ ਟਾਈਮ ਹੈ, ਕਿੰਨਾ ਸਬਰ ਸੰਤੋਖ, ਲੱਖਾਂ ਸਟੇਜਾਂ 'ਤੇ ਜਾਣਾ ਪੈਂਦਾ, ਉਹ ਵੀ ਇੱਕ ਸਟਰਗਲ ਹੈ, ਅਤੇ ਕੋਈ ਵੀ ਬੰਦਾ ਆਉਂਦਾ ਉਹ ਸਟਰਗਲ ਕਰਕੇ ਹੀ ਲੱਗਦਾ ਆਉਂਦਾ ਹੁੰਦਾ, ਦੂਜੇ ਨੂੰ ਉਹਦੀ ਸਟਰਗਲ ਦਾ ਨਹੀਂ ਪਤਾ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਬਾਕੀ ਜਜ਼ਬਾ ਹੈ, ਜਿਹਦੇ 'ਚ ਜਜ਼ਬਾ ਹੈ ਉਹ ਕਿਤੇ ਵੀ ਲੱਗਿਆ ਰਹੇ, ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਦੂਜੇ ਦੇ ਆਉਣ ਨਾਲ ਸ਼ਾਇਦ ਮੇਰਾ ਕੋਈ ਨੁਕਸਾਨ ਹੈ, ਜਾਂ ਲੱਖਾਂ ਲੋਕ ਨੇ, ਮੈਂ ਕਹਿੰਦੀ ਇੰਪੈਕਟ ਪੈਂਦਾ ਹੈ ਸਟਾਰ ਫੇਸ ਜਿਹੜਾ ਹੁੰਦਾ ਹੈ, ਕਿਆ ਪਾਰਟੀ ਨੂੰ ਉਸਦਾ ਕੋਈ ਫਾਇਦਾ ਹੁੰਦਾ ਹੈ, ਲੱਗਦਾ ਹੈ ਤੁਹਾਨੂੰ ਫਾਇਦਾ? ਦੇਖੋ ਜੇ ਕੋਈ 20 ਸਾਲ ਇੱਕ ਲੋਕਾਂ 'ਚ ਚੰਗਾ ਕੰਮ ਕਰਕੇ ਆਇਆ ਹੈ ਜੀ, ਤਾਂ ਕਿਉਂ ਨਹੀਂ ਚੰਗੇ ਲੋਕ ਭਾਲਦੇ ਆ, ਲੋਕਾਂ ਨੂੰ ਚਾਹੀਦੇ ਆ ਬੰਦੇ ਜਿਹੜੇ ਮਿਹਨਤ ਕਰਕੇ ਆਏ। ਮੈਂ ਆਪਣੀ ਜ਼ਿੰਦਗੀ 'ਚ ਇੰਨੀ ਮਿਹਨਤ ਕੀਤੀ ਹੈ, ਮੈਂ ਸਪੋਰਟਸ ਵਿੰਗ 'ਚ ਰਹਿ ਕੇ ਸਟੱਡੀ ਕੀਤੀ, ਉਹ ਵੀ ਮੈਡੀਕਲ ਸਪੋਰਟਸ ਵਿੰਗ 'ਚ, ਤੁਹਾਨੂੰ ਪਤਾ ਹੈ ਸਾਡਾ ਖਰਚਾ ਘੱਟ ਹੁੰਦਾ, ਡਿਪਾਰਟਮੈਂਟ ਸਾਡਾ ਪੇ ਕਰਦਾ, ਪਰ ਉਹ ਸਾਡੇ ਤੋਂ ਮਿਹਨਤ ਕਿੰਨੀ, 4 ਵਜੇ ਉੱਠ ਕੇ ਅਸੀਂ ਗਰਾਊਂਡ 'ਚ ਹੁੰਦੇ ਸੀਗੇ ਹੈ ਜੀ। ਅੱਛਾ ਫਿਰ ਸਾਰਾ ਦਿਨ 9-4 ਕਲਾਸਾਂ ਲਾਉਣੀਆਂ ਮੈਡੀਕਲ ਦੀਆਂ, ਸ਼ਾਮ ਨੂੰ 5 ਵਜੇ ਫਿਰ ਅਸੀਂ ਗਰਾਊਂਡ 'ਚ ਹੁੰਦੇ ਸੀ। ਸਪੋਰਟਸ, ਸਿੰਗਿੰਗ ਅਤੇ ਰਾਜਨੀਤੀ ਕਿਵੇਂ ਦਾ ਸਫ਼ਰ ਸੀ, ਕਿਵੇਂ ਦਾ ਜਿਹੜੇ ਪਰਤ ਦਰ ਪਰਤ, ਕਿਉਂਕਿ ਤਿੰਨੇ ਚੈਲੰਜ ਭਰੀਆਂ ਫੀਲਡ ਹੈ, ਚਾਹੇ ਸਪੋਰਟਸ ਦੀ ਗੱਲ ਕੀਤੀ ਜਾਵੇ, ਚਾਹੇ ਸਿੰਗਿੰਗ ਦੀ ਗੱਲ ਕੀਤੀ ਜਾਵੇ ਇੱਕ ਲੇਡੀ ਦੇ ਲਈ, ਔਰ ਫਿਰ ਚਾਹੇ ਰਾਜਨੀਤੀ ਦੀ ਗੱਲ ਕੀਤੀ ਜਾਵੇ। ਮੈਂ ਕਹਿੰਦੀ ਇਹੀ ਤਾਂ ਪੰਜਾਬ ਦੀ ਧੀ ਹੈ, ਮੇਰੀ ਹਰ ਬੱਚੀ ਜਿਹਨੇ ਪੰਜਾਬ ਦੀ ਧਰਤੀ 'ਤੇ ਜਨਮ ਲਿਆ ਉਹ ਐਵੇਂ ਦੀ ਹੋਈ ਹੈ, ਸਿਰਫ ਉਹਦੇ ਵੱਲ ਆਪਾਂ ਧਿਆਨ ਦੇਣਾ, ਜਦੋਂ ਉਹਨੂੰ ਆਪਣੇ ਪਿਤਾ ਦਾ ਆਸ਼ੀਰਵਾਦ ਮਿਲ ਜਾਂਦਾ, ਆਪਣੇ ਭਰਾਵਾਂ ਦੀ ਸਪੋਰਟ ਮਿਲ ਜਾਂਦੀ ਹੈ, ਔਰ ਖਾਸ ਕਰਕੇ ਆਪਣੇ ਹਸਬੈਂਡ ਦੀ ਸਪੋਰਟ ਮਿਲ ਜਾਂਦੀ ਹੈ, ਤਾਂ ਬੱਚੀਆਂ ਤਾਂ ਦੇਸ਼ ਨੂੰ ਕਿਤੇ ਲੈ ਜਾਣਗੀਆਂ। ਇਸੇ ਕਰਕੇ ਤਾਂ ਕਿਹਾ ਗਿਆ, ਇਹ ਚੀਜ਼ ਥੋੜ੍ਹੀ ਜਿਹੀ ਚੀਜ਼ ਨਿਗਲੈਕਟ ਕੀਤਾ ਜਾਂਦਾ, ਲੱਗਦਾ ਹੈ ਤੁਹਾਨੂੰ ਕਿਵੇਂ ਲੱਗਦਾ ਬੇਟੀ ਮੈਮ, ਕਿਉਂਕਿ ਤੁਸੀਂ ਤਾਂ ਲੋਕਾਂ ਵਿੱਚ ਵਿਚਰੇ ਹੋ, ਰਹੇ ਹੋ, ਤੁਸੀਂ ਹਰ ਇੱਕ ਤਬਕੇ ਨੂੰ ਜਾਣਿਆ ਹੈ, ਕਿਆ ਸਮਝਦੇ? ਦੇਖੋ ਜੀ, ਹੁਣ ਤਾਂ ਬੜਾ ਫਰਕ ਪੈ ਗਿਆ ਬੇਟੀਆਂ ਨੂੰ, ਜਦੋਂ ਮੈਂ ਮੇਰੇ ਪਾਪਾ ਮੈਨੂੰ ਉਦੋਂ ਸਕੂਟਰ ਦਿੱਤਾ, ਕੋਈ ਕੁੜੀ ਸਕੂਟਰ ਨਹੀਂ ਸੀ ਚਲਾਉਂਦੀ ਹੁੰਦੀ। ਸੋ ਜਦੋਂ ਸਾਨੂੰ ਫਾਦਰ ਸਪੋਰਟ ਮਿਲਣੀ ਚਾਹੀਦੀ ਹੈ ਹਰ ਬੱਚੀਆਂ ਨੂੰ, ਔਰ ਬੱਚੀਆਂ ਨੂੰ ਵੀ ਆਪਣਾ ਜਿਹੜਾ ਪੰਜਾਬ ਅਸੀਂ ਇੱਜ਼ਤਾਂ ਨਾਲ ਜੁੜੇ ਹਾਂ, ਜਦੋਂ ਬੱਚੇ ਆਪਣੇ ਪਰਿਵਾਰ ਨਾਲ ਜੁੜ ਕੇ ਹੀ ਮਿਹਨਤ ਕਰਦੇ ਆ, ਫਿਰ ਬੱਚਿਆਂ ਨੂੰ ਕੋਈ ਨਹੀਂ ਰੋਕ ਸਕਦਾ। ਮੇਰੀਆਂ ਬੇਟੀਆਂ ਨੂੰ ਇਹੀ ਮੈਂ ਕਹਿਣਾ, ਮੇਰੀਆਂ ਬੱਚੀਆਂ ਭੈਣਾਂ ਭਰਾਵਾਂ ਨੂੰ, ਕਿ ਪਹਿਲਾਂ ਤਾਂ ਤੁਸੀਂ ਪਰਿਵਾਰਕ ਤੌਰ 'ਤੇ ਇਕੱਠੇ ਰਹੋ, ਪਿਆਰ ਨਾਲ, ਜਦੋਂ ਆਪਾਂ ਇੱਕ ਪਰਿਵਾਰ ਅੱਗੇ ਵੱਧਦਾ ਤਾਂ ਹੀ ਸਾਰਾ ਕੁਛ ਅੱਛਾ ਹੁੰਦਾ। ਜਦੋਂ ਆਪਾਂ ਥੋੜ੍ਹਾ ਮੋਟੇ ਕਲੈਸ਼ ਬਚਪਨ ਤੋਂ ਹੀ ਨਹੀਂ ਸਮਝ ਪਾਉਂਦੇ, ਮਤਲਬ ਪਰਿਵਾਰ ਦੀ ਸਪੋਰਟ ਨਾਲ ਹੀ ਹਰ ਬੰਦਾ ਅੱਗੇ ਵੱਧਦਾ। ਔਰ ਅਗਰ ਹਲਕੇ ਦੀ ਗੱਲ ਕੀਤੀ ਜਾਵੇ, ਕਿਆ ਅਹਿਮ ਚੀਜ਼ਾਂ ਇਸ ਵਾਰ ਹਲਕੇ ਵਿੱਚ ਜੋ ਤੁਸੀਂ 5 ਸਾਲ ਕੀਤੀਆਂ ਅਤੇ 5 ਸਾਲ ਅੱਗੇ ਜਨਤਾ ਤੁਹਾਨੂੰ ਚੁਣੇ ਲੈ ਕੇ ਆਵੇ, ਅਜਿਹਾ ਕਿਆ ਕੀਤਾ ਅਤੇ ਕਿਆ ਕਰੋਗੇ 5 ਸਾਲ, ਕਿਆ ਇਹੋ ਜਿਹੀ ਚੀਜ਼ ਹੈ? ਦੇਖੋ ਜੀ, ਪਿਛਲੀ ਵਾਰ
जो असी हार गए, बट मैं हौली हौली एहसास होया कि नहीं मैं पावरफुल हाँ, क्योंकि मेरे नाल दी लोग जिहड़ी टीम च मैं लड़ी हाँ उहदी सरकार बन चुकी है, कांग्रेस पार्टी की सरकार बन गई। उस तो बाद मैं शुरुआत की अपने पिंड जो जो साडा होण वाला सी करदे होए। अज तुसी देखोगे कि 160 दा पिंड ने, 5 साडियां वार्ड्स ने, शहर भी साडा बराबर है, हैं जी, एक साडी कमेटी है। तो उस सारे तुसी जाके देखोगे अज तो 5 साल पहला दी जो पोजिशन सी, अज जो पोजिशन है, कि एक तो सब तो वड्डी इंडस्ट्री हीरो इंडस्ट्री जो मेरे हल्के च लगी है जी, हैं जी, वो साडा एक बहुत वड्डी चीज़ है। तुसी उत्थे जाओगे ना राजे, किसी ने वो दिखाई नहीं होनी, तुसी रोड रामगढ़ पिंड तो अंदर नू रोड जांदी है, थोनू लगूगा किसी होर कंट्री चा मैं, इन्नी अच्छी रोड दी साडी बन गई, साडी अच्छी फैक्ट्री बन गई। उहदे नाल मैं एक कॉलेज जरूर लाउणा चाहुंदी सी ITI दा, पर मैनू पुछदा कौन सी, मैं पिछले नंबर ते हुंदा हारिया बंदा, मैं फिर भी धक्के नाल वड़ वुड़ जांदी सी अंदर। बट ITI ਦਾ ਕਾਲਜ ਹੋਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਡਾ ਇੰਡਸਟਰੀਅਲ ਏਰੀਆ ਹੈ, ਔਰ ਸਾਡੇ ਜਦੋਂ ਅਸੀਂ ਜੋਬ ਲਈ ਕਹਿੰਦੇ ਹਾਂ ਵੀ ਕਿਸੇ ਨੂੰ ਰੱਖੋ, ਸਿੰਪਲ ਲੋਕਾਂ ਨੇ ਪਲੱਸ ਟੂ ਕੀਤਾ, ਉਹ ITI ਮੰਗਦੇ ਹੈ। ਸੋ ਮੇਰੀ ਇਹ ਕੋਸ਼ਿਸ਼ ਹੋਊਗੀ, ਪਰਮਾਤਮਾ ਮੈਨੂੰ ਕਾਮਯਾਬ ਕਰੇ ਆਪਣੇ ਬੱਚਿਆਂ ਲਈ, ਪਹਿਲਾਂ ਤਾਂ ਇੱਕ ITI ਕਾਲਜ ਆਪਣੇ ਇਲਾਕੇ 'ਚ, ਕਿਉਂਕਿ ITI ਦੀ ਲੋੜ ਹੈ, ਸਿੰਪਲ ਤੁਸੀਂ ਕਾਲਜ ਖੋਲ ਦਿਓ ਸਾਨੂੰ ਉਹਦੀ ਲੋੜ ਹੀ ਨਹੀਂ ਹੈ, ਸਾਡੀ ਇੰਡਸਟਰੀ ਹੈ, ਇੰਡਸਟਰੀ 'ਚ ਬੱਚਿਆਂ ਨੇ ਕੰਮ ਕਰਨਾ, ਉੱਦਾਂ ਦਾ ਸਾਨੂੰ ਅਸੀਂ ਤਿਆਰ ਕਰਾਂਗੇ ਯੂਥ। ਮੈਮ ਤੁਸੀਂ ਬੋਲਿਆ ਕਿ ਮੈਂ ਬੇਸ਼ੱਕ ਹਾਲ ਠੀਕ ਹੈ, ਲੇਕਿਨ ਕੀ ਲੱਗਦਾ ਹੈ ਕਿ ਸੀਟਾਂ ਮਤਲਬ ਅੱਜ ਤੱਕ ਅਨਾਊਂਸ ਹੋ ਜਾਏਗਾ, ਔਰ ਮੋ ਸੀਟਾਂ ਅੱਜ ਹੋ ਜਾਣਗੀਆਂ? ਅਕਸਰ ਕਲੈਸ਼ਿਸ ਦੇਖੇ ਜਾਂਦੇ ਨੇ ਜਦੋਂ ਸੀਟ ਨਹੀਂ ਮਿਲਦੀ, ਨਾਰਾਜ਼ਗੀ ਸ਼ੁਰੂ ਹੁੰਦੀ ਹੈ, ਕਿਉਂਕਿ ਜ਼ਾਹਿਰ ਹੈ ਕਿ ਸਭ ਨੂੰ ਜ਼ਰੂਰਤ ਹੁੰਦੀ ਹੈ ਆਪਣੇ ਹਲਕੇ ਜਦੋਂ ਕੰਮ ਕਰਨ ਦੇ ਲਈ ਵੀ। ਜਿੱਤ ਹਾਰ ਜ਼ਰੂਰ ਹੁੰਦੀ ਹੈ, ਮਿਲਣਾ ਨਹੀਂ ਮਿਲਣਾ ਇਹ ਤਾਂ ਹਾਈ ਕਮਾਨ ਤੈਅ ਕਰਦਾ ਹੈ, ਜਿੱਤ ਹਾਰ ਜਨਤਾ ਤੈਅ ਕਰਦੀ ਹੁੰਦੀ ਹੈ। ਕੀ ਲੱਗਦਾ ਹੈ ਕਿ ਅਗਰ ਚਾਹੇ ਬੇਸ਼ੱਕ ਹਾਰ ਹੋਵੇ ਜਾਂ ਫਿਰ ਟਿਕਟ ਨਾ ਮਿਲੇ, ਕਿਆ ਵਰਕਰ ਨੂੰ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ, ਕਿਉਂਕਿ ਨਾਰਾਜ਼ ਹੋ ਕੇ ਅਕਸਰ ਦੂਸਰੀ ਪਾਰਟੀਆਂ ਵਿੱਚ ਚਲੇ ਜਾਂਦੇ ਹੈ? ਇੰਪੈਕਟ ਜ਼ਰੂਰ ਚੰਗਾ ਨਹੀਂ ਸਮਝਦੀ। ਦੇਖੋ ਅਸੀਂ ਤਾਂ ਕੁੜੀਆਂ ਜਿੱਥੇ ਜੁੜ ਗਈਆਂ ਹੈਂਜੀ, ਮੈਂ ਨਹੀਂ ਇਹਨੂੰ ਚੰਗਾ ਸਮਝਦੀ। ਪਾਰਟੀ ਜਿਹੜੇ ਸੀਨੀਅਰਸ ਉਹਨਾਂ ਦੇ ਤਜਰਬੇ ਨੇ, ਜਿਹੜੇ ਆਪਾਂ ਕਹਿੰਦੇ ਨਾ ਲੀਡਰ ਵੱਡੀ ਉਮਰ 'ਚ ਜਾ ਕੇ ਬੰਦਾ, ਇਹ 40 ਤੋਂ ਤਾਂ ਸ਼ੁਰੂ ਹੁੰਦੀ ਆ, 45 ਤੋਂ ਲੀਡਰਸ਼ਿਪ, ਕਿਉਂਕਿ ਸਾਨੂੰ ਸਮਝ ਆ ਜਾਂਦੀ ਆ ਜ਼ਿੰਦਗੀ ਦੀ। ਜਿਹੜੇ ਸਾਡੇ ਸੀਨੀਅਰਸ ਨੇ ਉਹ ਬਹੁਤ ਕਾਬਲ ਨੇ, ਉਹਨਾਂ 'ਤੇ ਵਿਸ਼ਵਾਸ ਰੱਖਣਾ ਚਾਹੀਦਾ। ਜਿੱਥੇ ਸਾਨੂੰ ਡਿਊਟੀ ਦਿੰਦੇ ਹੈ ਉਹ ਸੋਚ ਸਮਝ ਕੇ ਦਿੰਦੇ ਹੈ, ਉਹਨਾਂ ਨੇ ਲੋਕਾਂ ਨੂੰ ਪੂਰੇ ਦੁਨੀਆ ਨੂੰ ਅੱਛੀ ਟੀਮ ਦੇਣੀ ਹੈ ਜਿਹੜੀ ਨਿਰਸਵਾਰਥ ਤਰੀਕੇ ਨਾਲ ਆਪਣੇ ਲੋਕਾਂ ਦੇ ਇਸ਼ੂਜ਼, ਸਾਡੀ ਇੰਨੇ ਸਾਡੇ ਇਸ਼ੂਜ਼ ਨੇ, ਮਤਲਬ ਮੈਂ ਕਹਿੰਦੀ ਹਾਂ ਉਹਦਾ ਕੋਈ ਐਂਡ ਹੀ ਨਹੀਂ, ਉਹਦੇ ਵੱਲ ਕੋਈ ਸੋਚਦਾ ਨਹੀਂ, ਅਸੀਂ ਮੈਂ ਨਾ ਕਰਕੇ ਆਪਣੇ ਇਸ਼ੂਜ਼, ਬਹੁਤ ਵੱਡੇ ਲੋਕ ਹੈ, ਬਹੁਤ ਜ਼ਿਆਦਾ ਵਸੋਂ ਹੈ ਸਾਡੀ, ਅਤੇ ਮੈਂ ਸਮਝਦੀ ਹਾਂ ਅਸੀਂ ਸਾਰੇ ਆਪਣੀ ਆਪਣੀ ਜਗ੍ਹਾ, ਜੇ ਆਪਣੇ ਨੂੰ ਲੀਡਰ ਸਮਝਾਂਗੇ ਤਾਂ ਹੀ ਬਣਾਂਗੇ, ਉੱਥੇ ਹੀ ਅਸੀਂ ਡਟ ਕੇ ਕੰਮ ਕਰੀਏ। ਸਾਰਿਆਂ ਦਾ ਸਤਿਕਾਰ ਹੁੰਦਾ ਪਾਰਟੀ 'ਚ, ਜਦੋਂ ਪਾਰਟੀ ਸਰਕਾਰ ਬਣ ਜਾਂਦੀ ਹੈ, ਚਾਹੇ ਸਾਡਾ ਬਲਾਕ ਦਾ ਪ੍ਰਧਾਨ ਜਾਂਦਾ ਕਾਰਡ ਦਿੰਦਾ, ਉਹ ਵੀ ਟੌਰ ਨਾ ਜਾਂਦਾ, ਸਾਡਾ ਸਰਪੰਚ ਜਾਂ ਸਾਰਿਆਂ ਦੀ ਟੌਰ ਹੈ, ਗੱਲ ਹੈ ਪਰ ਆਪਣੇ ਦੇਸ਼ ਬਾਰੇ ਸੋਚੀਏ, ਜਿੱਥੇ ਸਾਨੂੰ ਜਿੰਨਾ ਸਾਨੂੰ ਮਿਲ ਰਿਹਾ ਉਹਨੂੰ। ਮੈਂ ਤਾਂ ਹਾਰ ਗਈ ਸੀ, ਬੜੇ ਲੋਕ ਹਾਰ ਕੇ ਚਲੇ ਗਏ, ਪਰ ਮੈਨੂੰ ਇਹ ਪਤਾ ਸੀ ਕਿ ਮੈਂ 5 ਸਾਲ ਪਹਿਲਾਂ ਭਾਸ਼ਣ ਦਿੱਤਾ ਸੀ, ਬਿੱਟੀ ਇੱਥੇ ਹੀ ਰਹੂਗੀ, ਤੁਹਾਡੇ ਲਈ ਕੰਮ ਕਰੂਗੀ, ਕਰਕੇ ਦਿਖਾਇਆ। ਭੱਜਣਾ ਨਹੀਂ ਚਾਹੀਦਾ ਆਪਣੀ ਜਗ੍ਹਾ ਤੋਂ, ਜ਼ੁਬਾਨ ਰੱਖਣੀ ਚਾਹੀਦੀ ਹੈ, ਇਹੀ ਤਾਂ ਸਿੱਖਿਆ ਬਜ਼ੁਰਗਾਂ ਤੋਂ, ਗੁਰੂ ਸਾਹਿਬ ਦੀਆਂ ਆਪਾਂ ਗੱਲਾਂ ਕਰਦੇ ਹਾਂ, ਜੇ ਆਪਾਂ ਗੱਲਾਂ ਨੂੰ ਸਮਝਾਂਗੇ ਉੱਥੇ ਚੱਲਾਂਗੇ ਤਾਂ ਹੀ ਤਾਂ ਤਰੱਕੀ ਹੈ, ਤਾਂ ਹੀ ਜੀਵਨ ਸਫਲ ਹੈ, ਤਾਂ ਹੀ ਸੱਚ 'ਤੇ ਹਾਂ, ਅਤੇ ਸੱਚ 'ਤੇ ਤੁਰ ਕੇ ਤਾਂ ਤੁਸੀਂ ਫਿਰ ਸਾਰਾ ਕੁਝ ਪਾ ਜਾਓਗੇ ਜੀ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਇਸ ਸਾਈਡ ਨਾਲ ਗੱਲ ਕਰਨ ਦੇ ਲਈ ਸਤਿੰਦਰ ਬਿੱਟੀ ਮੈਮ, ਜਿਨ੍ਹਾਂ ਨੇ ਬੋਲਿਆ ਹੈ ਕਿ ਜਿੱਤ ਹਾਰ ਜਨਤਾ ਜ਼ਰੂਰ ਤੈਅ ਕਰਦੀ ਹੈ, ਲੇਕਿਨ ਡਟ ਕੇ ਪਾਰਟੀ ਦੇ ਲਈ ਕੰਮ ਕਰਨਾ ਚਾਹੀਦਾ ਹੈ, ਚਾਹੇ ਜਿੱਤ ਹੋਵੇ ਚਾਹੇ ਹਾਰ ਹੋਵੇ, ਲੇਕਿਨ ਪਾਰਟੀ ਨਾ ਤਾਂ ਬਦਲਣੀ ਚਾਹੀਦੀ ਹੈ, ਔਰ ਉਸਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਹੈ। ਕੈਮਰਾਮੈਨ ਗੌਰਵ ਦੇ ਨਾਲ ਅਮਨਪ੍ਰੀਤ ਕੌਰ, ਸਪੋਕਸਮੈਨ ਚੰਡੀਗੜ੍ਹ।